ਸਰਪੰਚ ਸਾਹਿਬ ਬਣੀ ਗੱਲ ਓਏ ਪੋਲਾ ਤਾਂ ਆਇਆ ਹੀ ਨਹੀਂ ਉਹ ਰਿਹਾ ਪੋਲਾ ਆ ਤੇਰੇ ਸਿਰ ਤੇ ਫੂਲ ਕਿੱਡਾ ਸੋਹਣਾ ਨਹੀਂ ਕਿਤੇ ਇਹਦਾ ਤਾਂ ਨਹੀਂ ਗੁਮਾਨ ਜਿਹਾ ਕਰਦੀ ਜਿਵੇਂ ਮੇਰੇ ਅੱਗੇ ਬੀਬਾ ਬੱਚਾ ਜਿਹਾ ਬਣੀ ਦੇਣੀ ਹੈ ਜੇ ਬਾਕੀ ਸਾਰਿਆਂ ਨਾਲ ਵੀ ਰਵੇ ਤਾਂ ਕੀ ਜਾਂਦਾ ਤੇ ਦੱਸ ਐ ਤਾਂ ਘੋਟਿਆ ਗਿਆ ਸਾਗ ਚੱਲ ਪਾਸੇ ਹੋ ਗਿਆ ਐ ਐ ਕਰਕੇ ਐ ਚੰਗੀ ਤਰ੍ਹਾਂ ਘੋਟਣਾ ਘੁਮਾ ਗਏ ਏਦਾਂ ਠੀਕ ਆ ਪਤਾ ਨਹੀਂ ਇਹੋ ਜਿਹੀਆਂ ਗੱਲਾਂ ਕਰਕੇ ਕਿਹੜੇ ਦਿਲ ਨੂੰ ਧਰਵਾਸੇ ਦਿੰਦਾ ਰਹਿੰਦਾ ਵੇਖ ਪੈਸਾ ਧੇਲਾ ਵਿਚਾਰਾ ਕਿਸੇ ਤੋਂ ਲੈਂਦਾ ਨਹੀਂ ਮੋਹ ਦਾ ਮਾਰਿਆ ਰੋਟੀ ਟੁਕਲੀ ਸਾਰੇ ਪਿੰਡ ਦੇ ਕੰਮ ਸਵਾਰਦਾ ਫਿਰਦਾ ਉਹ ਮੈਨੂੰ ਉੜੇ ਤੋਂ ਇਲ ਨਹੀਂ ਆਉਂਦਾ ਮੈਨੂੰ ਕੀ ਪਤਾ ਕੀ ਲਿਖਿਆ ਇਹ ਲਿਖਿਆ ਪੋਲਾ ਸ਼ਿੰਦੀ ਉਹਦਾ ਨਾਂ ਕਿਉਂ ਲਿਖਿਆ ਮੇਰੇ ਨਾਂ ਨਾਲ ਉਹ ਮਟੇ ਨੂੰ ਐਵੇਂ ਬੇਵਜ੍ਹਾ ਇਹ ਤਾਂ ਕਿਉਂ ਨਾ ਚੋਪੜੀਆਂ ਕੀ ਗੱਲ ਚੋਪੜੀਆਂ ਨਹੀਂ ਪਸੰਦ ਮੇਰੀ ਬੀਬੀ ਖਵਾਉਂਦੀ ਹੁੰਦੀ ਸੀ ਮੈਨੂੰ ਚੰਗਾ ਜੀ ਮੈਂ ਚੱਲਦਾ ਕੀ ਗੱਲ ਸਵਾਦ ਨਹੀਂ ਲੱਗੀ ਨਾ ਸਵਾਦ ਤਾਂ ਬਹੁਤ ਹੈ ਉਹ ਦਰਅਸਲ ਗੱਲ ਹੋਰ ਹੈ ਹੁਣ ਰੋਟੀ ਖਾਊਂਗਾ ਸ਼ੱਕਰ ਕਿਉਂ ਨਾ ਤੇ ਬੀਬੀ ਦੀ ਯਾਦ ਆਊਗੀ ਉਹਨੇ ਹਿਚਕੀਆਂ ਲੈਂਦੀ ਨੇ ਕਹਿਣਾ ਭੋਲਾ ਮੈਨੂੰ ਸੁਰਗਾਂ 'ਚ ਵੀ ਚੈਨ ਨਹੀਂ ਲੈਣ ਦਿੰਦਾ ਤੈਨੂੰ ਪਤਾ ਸਵੈਟਰ ਆਇਆ ਕਿੱਥੋਂ ਆ ਇਹਨੂੰ ਇਹਨੂੰ ਕਿਉਂ ਸ਼ੱਕਰ ਵਾਲੀ ਨੇ ਦਿੱਤਾ ਓਏ ਦੱਸ ਦੇ ਦੱਸ ਦੇ ਦੱਸ ਦੇ ਪੁੱਲ ਫਿਰ ਟਾਈਮ ਨਾ ਪਾ ਯਾਰ ਤੋਰ ਲਾ ਗੱਲ ਕੀ ਬਕਵਾਸ ਮਾਰਦੇ ਰਹਨੇ ਓਏ ਉਹ ਮੈਂ ਕਹਿੰਦਾ ਸੀਗਾ ਕਿ ਰੋਟੀ ਕਹਾਂ ਤੋਂ ਆਪਣੇ ਘਰੇ ਹੀ ਖਾ ਲਿਆ ਕਰੀਏ ਓ ਖੜ ਜਾ ਤੇਰੀ ਕੁੱਤੇ ਦੀ ਤੈਨੂੰ ਮੈਂ ਦੱਸਦਾ ਵੀਰੇ ਵੀਰੇ ਤੂੰ ਚੁੱਪ ਕਰਕੇ ਲੈਣੀਏ ਆਹ ਸਵਟ ਤੋਂ ਉਹਦੇ ਲਈ ਬੁੜਿਆ ਸੀ ਨਾ ਜਿਹਦਾ ਤੇਰਾ ਰਸਤਾ ਟੁੱਟਿਆ ਸੀ ਓਏ ਆ ਸਿਰਖੇ ਪਾਉਣ ਲਈ ਤੈਨੂੰ ਅਸੀਂ ਇੱਥੇ ਲੈ ਕੇ ਦੇਖ ਭੋਲਿਆ ਹੁਣ 1000 ਰੁਪਇਆ ਕਮਾ ਕੇ ਲਿਆਵੇਂਗਾ ਤਾਂ ਪੰਚਾਇਤ ਤੇਰੇ ਨਾਲ ਖੜੀ ਹੈ ਵੈਸੇ ਯਾਰ 1000 ਰੁਪਇਆ ਹੁੰਦਾ ਕਿੰਨਾ ਹੈਗਾ ਹਾਂ ਫਿਰ ਭੋਲਿਆ ਕਮਾ ਲਿਆ ਫਿਰ ਪੈਸੇ ਹੈ ਲੈ ਮਾਸਟਰ ਜੀ ਮੈਂ ਤਾਂ ਕਿੰਨੀ ਵਾਰੀ ਕਿਹਾ ਵੀ ਭੋਲਾ ਮੇਰਾ ਨਾਂ ਹੀ ਰੱਖਤਾ ਜੇ ਨਹੀਂ ਯਕੀਨ ਤੇ ਆਪੇ ਕਰ ਲਓ ਦਰਸ਼ਨ ਫਿਰ ਇਹ ਸਾਰੀ ਕਮਾਈ ਮਿੱਟੀ ਹੈ ਮਿੱਟੀ ਤੂੰ ਭੋਲਾ ਨਹੀਂ ਮੂਰਖ ਹੈ ਮੂਰਖ ਇਹਦਾ ਮਤਲਬ ਭੋਲਾ ਹੀ ਪਿੰਡ ਦਾ ਸੀ ਭੋਲੇ ਦਾ ਤੇ ਪਿੰਡ 'ਚ ਕੋਈ ਵੀ ਨਹੀਂ ਫਿਰ ਮੈਂ ਵੀ ਪਿੰਡ 'ਚ ਰਹਿ ਕੇ ਕੀ ਕਰਨਾ